मनुख तृप्ति लभ रहे है, लभ लभ के जो मिले है उस नाल ते तृप्ति मिली नहीं। तृप्ति किमें होवेगी इसका पता भी कोई नहीं, इसका बोध भी कोई नहीं। सब तो पहले मनुख ने जमीन चो खोजन का यतन किया और जमीन ने मनुख नु बहुत कुछ दिता है, अन्न दिता है, धन दिता है, फल दिते ने, फुल दिते ने, बहुत कुछ दिता है, बहुत कुछ दे रही है। लेकिन इतनी जमीन दे होंदिया भी मनुख भुखे का भुख है, तृप्त नहीं है। फिर मनुख ने पहाड़ां दे सीने चीरे, पहाड़ां दे सीनियां नूं चीर के इन्हें तांबा कढ़िया, लोहा कढ़िया, सोना कढ़िया, चांदी कढ़ी है, हथा के हीरे कढ़े, बहुत कुछ मिले, नीलम पन्ने मिले ने, मूंगे जवाहर पुखराज मिले ने। पहाड़ां ने भी बहुत कुछ दिता है मनुख नूं और दे रहे ने। लेकिन इतने सारे पहाड़ां दे होंदे होया भी मनुख की खोज जारी है, तलाश जारी है, क्यों? भुख है, रजेवा नहीं होया, तृप्ति नहीं हुई, राजा नहीं बन सके। फिर मनुख ने सागरां दे पानी नू छाणिया, समुंदर दे पानी नू छाणिया, मोती मिले ने, तेल मिले है, तरह तरह की मैदनियात मिली है। सागर ने भी मनुख नूं बहुत कुछ दिता है और बहुत कुछ दे रहे है। लेकिन जमीन नालों तीन गुणा वड्डा ए सागर, ए भी मनुख नूं रजा नहीं सके, तृप्ति नहीं दे सके। जब जमीन तृप्त ना कर सकी, पहाड़ तृप्त ना कर सके और सागर तृप्त ना कर सकया, तो सब तो नेड़े ग्रह सी चंद्रमा, एदियां नजरां चन्न ते चलियां, शायद उत्थों कुछ मिले ते मैं रज जावां। उस वक्त दे दो वड्डियां शक्तियां अमेरिका ते रशिया ए जुट गए चंद्रमा तक पहुंचण ले। सैकड़े साइंटिस्ट उन्हां दी दिमागी शक्ति दिन रात कम कीते, सैकड़े इंजीनियर दिन रात खपदे रहे, हजारां मनुखां दी बहुत वड्डी लेबर होई, मेहनत शरीरक, अरबां खरबां डॉलर दो मुल्कां दे खर्च होए, पानी दी तरह धन बाया, अपार धन खर्च होया। छोटी दी साइंटिस्ट दिन रात खपते रहे, छोटी दे इंजीनियर दिन रात मेहनत करते रहे, तां किधरे एक दिन मनुख नूं सफलता मिली और मनुख दे कदम चंद्रमा ते टिके। जिस दिन बंदे दे कदम चन्न ते पहुंचे सन, सारी दुनिया विच हुलास दी लहर दौड़ गई सी, खुशी दी, बंदा चन्न ते पहुंच गया, मनुख चंद्रमा ते पहुंच गए। जिथे जिथे साधन मौजूद सन, हर वशर टीवी दे अगों बैठा होया सी देखण नूं, मनुख चन्न ते पहुंच गया, सारा संसार ते खुश हो रहा सी, मनुख चन्न ते पहुंच गया। उन्हीं दिनां विच एक महान शायर जिगर मुरादाबादी, हुण ते नहीं रहा, उहदी जबान तो एक फिकरा निकलिया सी उसे दिन मुशायरे च, आसमानों की तमन्ना करने वाले जमीं भी हाथ से जाती रहेगी। तू चंद्रमा ते रहण दा यतन पिया करना है, तैनू ते जमीन दे उत्ते भी रहण दी जाच नहीं आई, जिहो जियां दा नरक तू जमीन ते बनाया है, इहो जियां दा नरक तू चन्न ते बनाएगा और की करेगा।
ਜਿਹੜੇ ਖੂਨ ਖਰਾਬੇ ਤੂੰ ਜ਼ਮੀਨ 'ਤੇ ਕੀਤੇ ਨੇ ਉਹੀ ਖੂਨ ਖਰਾਬੇ ਚੰਦਰਮਾ 'ਤੇ ਕਰੇਗਾ। ਜਿਤਨਾ ਤੂੰ ਧਰਤੀ ਨੂੰ ਪ੍ਰਦੂਸ਼ਿਤ ਕੀਤਾ ਹੈ ਇਤਨਾ ਹੀ ਫਿਰ ਤੂੰ ਚੰਦਰਮਾ ਨੂੰ ਮੈਲਾ ਕਰੇਗਾ, ਔਰ ਕੀ ਕਰੇਗਾ। ਮਨੁੱਖਤਾ ਦੀ ਇਸ ਉਪਲਬਧੀ ਦੇ ਉੱਤੇ ਜਿਗਰ ਮੁਰਾਦਾਬਾਦੀ ਨੇ ਮਾਣ ਨਹੀਂ ਕੀਤਾ। ਖੈਰ, ਇਤਨੇ ਛੋਟੀ ਦੇ ਸਾਇੰਸਦਾਨ ਇੰਜੀਨੀਅਰ ਔਰ ਅਪਾਰ ਧਨ ਖਰਚ ਹੋਇਆ ਅਤੇ ਪਤਾ ਹੈ ਇਹ ਲਿਆਏ ਕੀ ਚੰਨ ਤੋਂ, ਮੁੱਠੀ ਭਰ ਰੇਤ ਮਿੱਠੀ ਅਜੇ ਵੀ ਪਈ ਹੈ ਵਾਸ਼ਿੰਗਟਨ ਦੇ ਸਾਇੰਸ ਮਿਊਜ਼ੀਅਮ ਵਿੱਚ, ਅਜੇ ਵੀ ਪਈ ਹੈ ਉਹਦਾ ਥੋੜ੍ਹਾ ਜਿਹਾ ਭਾਗ ਹੂਸਟਨ ਦੇ ਸਾਇੰਸ ਮਿਊਜ਼ੀਅਮ ਵਿੱਚ। ਇੱਥੇ ਪ੍ਰਗਤੀ ਮੈਦਾਨ ਦੇ 'ਚ ਵੀ ਗਾਲਬਨ ਇੱਕ ਮਹੀਨਾ ਰੱਖੀ ਗਈ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਬੜੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਮਿੱਟੀ ਦੇਖਣ ਵਾਸਤੇ, ਚੰਨ ਤੋਂ ਆਈ ਹੈ ਮਿੱਟੀ, ਚੰਨ ਤੋਂ। ਹੈਰਾਨਗੀ, ਇੰਨੀ ਮਿਹਨਤ, ਅਪਾਰ ਧਨ, ਲਿਆਏ ਮੁੱਠੀ ਭਰ ਰੇਤ। ਹੁਣ ਮੁੱਠੀ ਭਰ ਰੇਤ ਕਿਵੇਂ ਰਾਜਾ ਬਣਾਵੇ, ਕਿਵੇਂ ਤ੍ਰਿਪਤ ਕਰੇ? ਤੋ ਨਿਗਾਹਾਂ ਹੁਣ ਮੰਗਲ 'ਤੇ ਚਲੀਆਂ ਗਈਆਂ, ਹੋਰ ਗ੍ਰਹਿਾਂ 'ਤੇ ਚਲੀਆਂ ਗਈਆਂ, ਸ਼ਾਇਦ ਉੱਥੋਂ ਕੁਛ ਲੱਭੇ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਜੇ ਧਾਵੇ ਬ੍ਰਹਿਮੰਡ ਖੰਡ ਕੋ ਕਰਤਾ ਕਰੇ ਸੋਈ, ਕਿਧਰੇ ਵੀ ਤੂੰ ਚਲਾ ਜਾ, ਕਿਸੇ ਵੀ ਗ੍ਰਹਿ ਨਛੱਤਰ ਤਾਰੇ ਦੇ, ਹੋ ਸਕਦਾ ਤੈਨੂੰ ਕੁਛ ਮਿਲੇ, ਤ੍ਰਿਪਤੀ ਨਹੀਂ ਮਿਲੇਗੀ, ਰਜੇਵਾਂ ਨਹੀਂ ਮਿਲੇਗਾ। ਤੋ ਫਿਰ ਰਜੇਵਾਂ ਕਿਵੇਂ ਮਿਲੇਗਾ? ਜਾਂ ਮਿਲ ਹੀ ਨਹੀਂ ਸਕਦਾ? ਗੁਰਬਾਣੀ ਕਹਿੰਦੀ ਹੈ ਮਿਲ ਸਕਦਾ, ਮਨੁੱਖ ਰਾਜਾ ਹੋ ਸਕਦਾ। ਅਤੇ ਜੇ ਮਨੁੱਖ ਰਾਜਾ ਹੋ ਸਕਦਾ ਫਿਰ ਕਿੱਥੇ ਖੋਜ ਕਰੇ? ਤੋ ਗੁਰਬਾਣੀ ਕਹਿੰਦੀ ਹੈ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਾ ਨਿਤ ਭਾਈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ, ਇਹ ਜੋ ਦੁਨੀਆ ਸਹਿਰ ਮੇਲਾ, ਦਸਤਗੀਰੀ ਨਾ ਹੈ। ਆਪਣੇ ਮਨ ਦੀ ਖੋਜ ਕਰ। ਮਨ ਦੀ ਖੋਜ ਕੀ? ਸਿਰਫ ਮਨ ਨੂੰ ਵੇਖਣਾ। ਅਤੇ ਮਨ ਨੂੰ ਵੇਖਣਾ ਕੀ? ਆਪਣੇ ਵਿਚਾਰਾਂ ਨੂੰ ਵੇਖਣਾ, ਆਪਣੀ ਸੋਚਣੀ ਨੂੰ ਵੇਖਣਾ, ਆਪਣੀਆਂ ਯਾਦਾਂ ਨੂੰ ਵੇਖਣਾ। ਇਹਨੂੰ ਚਤੁਸ਼ਟਾ ਅੰਤਕਰਨ ਕਹਿੰਦੇ ਨੇ, ਮਨ ਬੁੱਧ ਚਿੱਤ ਅਹੰ। ਵਿਚਾਰਾਂ ਦਾ ਪ੍ਰਵਾਹ ਚੱਲਦਾ ਇਸ ਨੂੰ ਮਨ ਕਹਿੰਦੇ ਨੇ। ਅਤੇ ਇਹੀ ਮਨ ਜਦ ਸੋਚਣ ਲੱਗ ਪੈਂਦਾ ਹੈ ਬੁੱਧ ਕਹਿੰਦੇ ਨੇ, ਇਹੀ ਮਨ ਜਦ ਯਾਦ ਕਰਨ ਲੱਗ ਪੈਂਦਾ ਹੈ ਚਿੱਤ ਕਹਿੰਦੇ ਨੇ। ਤਿੰਨਾਂ ਹਾਲਤਾਂ ਦੇ 'ਚ ਇੱਕ ਚੌਥੀ ਹਾਲਤ ਉੱਪਰ ਰਹਿੰਦੀ ਹੈ, ਇਹ ਮੇਰੇ ਵਿਚਾਰ ਨੇ, ਇਹ ਮੈਂ ਸੋਚ ਰਿਹਾ, ਇਹ ਮੈਂ ਯਾਦ ਕਰ ਰਿਹਾ। ਕਿਉਂਕਿ ਇਤਨਾ ਖਿਆਲ ਤਾਂ ਹੋਵੇ ਤਾਂ ਹੀ ਵਿਚਾਰਾਂ ਦਾ ਪ੍ਰਵਾਹ ਚੱਲੇਗਾ। ਇਹਨਾਂ ਚਾਰਾਂ ਦੇ ਮਜਮੂਏ ਦਾ ਨਾਂ ਮਨ ਹੈ, ਇਹਨੂੰ ਅੰਤਕਰਨ ਕਹਿੰਦੇ ਨੇ, ਅੰਦਰ ਕੰਮ ਕਰਦਾ। ਇਹਦਾ ਇੱਕ ਨਾਮ ਚਿੱਤਰਗੁਪਤ ਵੀ ਹੈ। ਜਿਹੜੀ ਗੱਲ ਬੰਦਾ ਸਿੱਧਾ ਨਾ ਸਮਝੇ, ਕਹਾਣੀਆਂ ਨਾਲ ਫਿਰ ਲੋਕ ਸਮਝਾਉਂਦੇ ਨੇ। ਚਿੱਤਰਗੁਪਤ, ਮੈਂ ਤੁਹਾਡਾ ਤਨ ਵੇਖ ਲਿਆ, ਤੁਸੀਂ ਮੇਰਾ ਵੇਖ ਲਿਆ, ਪਰ ਤੁਹਾਨੂੰ ਕੀ ਪਤਾ ਮੇਰੇ ਮਨ ਦੇ ਅੰਦਰ ਦਿਨ ਭਰ ਕੀ ਵਿਚਾਰ ਚੱਲਦੇ ਰਹਿੰਦੇ, ਅਤੇ ਮੈਨੂੰ ਕੀ ਪਤਾ ਤੁਸੀਂ ਦਿਨ ਭਰ ਕੀ ਸੋਚਦੇ ਰਹਿੰਦੇ ਹੋ, ਤੁਹਾਨੂੰ ਕੀ ਪਤਾ ਮੇਰੇ ਅੰਦਰ ਕਿਸ ਦੀਆਂ ਯਾਦਾਂ ਚੱਲਦੀਆਂ ਰਹਿੰਦੀਆਂ, ਅਤੇ ਮੈਨੂੰ ਕੀ ਪਤਾ ਤੁਸੀਂ ਕੀ ਯਾਦ ਕਰਦੇ ਰਹਿੰਦੇ ਹੋ, ਅਤੇ ਹੁਣ ਕੀ ਯਾਦ ਕਰ ਰਹੇ ਹੋ, ਕੀ ਪਤਾ। ਚਿੱਤਰਗੁਪਤ ਨਹੀਂ ਦਿਖਾਈ ਦਿੰਦਾ, ਪਿਤਾ ਨੂੰ ਵੀ ਨਹੀਂ ਪਤਾ ਪੁੱਤਰ ਕੀ ਯਾਦ ਕਰਦਾ, ਪੁੱਤਰ ਨੂੰ ਵੀ ਨਹੀਂ ਪਤਾ ਪਿਓ ਕੀ ਸੋਚਦਾ ਪਿਆ, ਭਰਾ ਨੂੰ ਵੀ ਨਹੀਂ ਪਤਾ ਭਰਾ ਦੇ ਅੰਦਰ ਕਿਹੜੀਆਂ ਯਾਦਾਂ ਚੱਲਦੀਆਂ। ਚਿੱਤਰ ਗੁਪਤ, ਉਹ ਤਸਵੀਰ ਜੋ ਗੁਪਤ ਹੈ। ਸਾਰਾ ਲੇਖਾ ਜੋਕਾ ਉਸ ਗੁਪਤ ਤਸਵੀਰ ਦੇ 'ਚ ਹੈ। ਉਸ ਗੁਪਤ ਤਸਵੀਰ ਨੂੰ ਦੇਖਣਾ ਕੀ ਹੈ? ਆਪਣੇ ਵਿਚਾਰਾਂ ਨੂੰ ਦੇਖਣਾ, ਇਹਨੂੰ ਕਹਿੰਦੇ ਅੰਤਰਮੁਖੀ ਹੋਣਾ। ਇਸੇ ਨੂੰ ਧਿਆਨ ਸਾਧਨਾ ਕਹਿੰਦੇ ਨੇ, ਧਰਮ ਦੀ ਸਾਧਨਾ।
ਇਸੇ ਨੂੰ ਧਾਰਮਿਕ ਸਾਧਨਾ ਕਹਿੰਦੇ ਨੇ। ਮੰਮਾ ਮਨ ਸਿਉਂ ਕਾਜ ਹੈ, ਮਨ ਸਾ ਦੇ ਸਿਰ, ਸਾਡਾ ਤੇ ਮਨ ਨਾਲ ਕੰਮ ਹੈ। ਦੇਖਣਾ ਹੈ ਵਿਚਾਰਾਂ ਦੇ ਪ੍ਰਵਾਹ ਨੂੰ, ਸੋਚਣੀ ਦੇ ਪ੍ਰਵਾਹ ਨੂੰ, ਯਾਦਾਂ ਦੇ ਪ੍ਰਵਾਹ ਨੂੰ। ਸਿਆਣੇ ਕਹਿੰਦੇ ਨੇ ਜੋ ਕੁਛ ਧਿਆਨ ਨਾਲ ਸੁਣਨਾ, ਵਿਚਾਰਾਂ ਦੇ 'ਚ ਚੱਲਦਾ ਹੈ ਅਹੰਕਾਰ, ਸੋਚਣੀ ਦੇ 'ਚ ਯਾਦਾਂ ਦੇ 'ਚ ਚੱਲਦਾ ਹੈ ਲੋਭ, ਸੋਚਣੀ ਦੇ 'ਚ ਯਾਦਾਂ ਦੇ 'ਚ ਵਿਚਾਰਾਂ 'ਚ ਚੱਲਦਾ ਹੈ ਅਹੰਕਾਰ, ਹੋਰ ਕੁਛ ਵੀ ਨਹੀਂ ਹੈ, ਹੋਰ ਕੁਛ ਵੀ ਨਹੀਂ ਹੈ। ਮੈਂ ਕ੍ਰੋਧ ਅਤੇ ਮੋਹ ਦਾ ਜ਼ਿਕਰ ਨਹੀਂ ਕੀਤਾ। ਵਿਦਵਾਨ ਕ੍ਰੋਧ ਅਤੇ ਮੋਹ ਨੂੰ ਅਸਥਾਈ ਰੂਪ ਦੇ 'ਚ ਨਹੀਂ ਮੰਨਦੇ, ਇਹ ਉਹਨਾਂ ਤਿੰਨਾਂ ਦੀ ਛਾਇਆ ਹੈ। ਅਹੰਕਾਰ, ਲੋਭ ਅਤੇ ਕਾਮ ਦੀ ਛਾਇਆ ਹੈ ਕ੍ਰੋਧ ਅਤੇ ਮੋਹ। ਹਰ ਵਕਤ ਮਨੁੱਖ ਦੇ ਅੰਦਰ ਮੋਹ ਨਹੀਂ ਆਉਂਦਾ, ਹਰ ਵਕਤ ਕ੍ਰੋਧ ਵੀ ਨਹੀਂ ਆਉਂਦਾ, ਹਰ ਵਕਤ ਹੰਕਾਰ ਹੁੰਦਾ, ਹਰ ਵਕਤ ਲੋਭ ਹੁੰਦਾ, ਹਰ ਵਕਤ ਕਾਮ ਹੁੰਦਾ। ਜਿਹੜਾ ਹੰਕਾਰ ਨੂੰ ਪੱਠੇ ਪਾ ਦੇਵੇ, ਆਖ ਦੇਵੇ ਤੇਰੇ ਜੈਸਾ ਕੋਈ ਦਾਨੀ ਨਹੀਂ, ਤੇਰੇ ਜੈਸਾ ਕੋਈ ਗੁਰਮੁਖ ਨਹੀਂ, ਤੇਰੇ ਜੈਸਾ ਕੋਈ ਭਗਤ ਨਹੀਂ, ਤੇਰੇ ਜੈਸਾ ਕੋਈ ਸੇਵਾਦਾਰ ਨਹੀਂ, ਪੱਠੇ ਪਾ ਦੇਵੇ, ਉਸ 'ਤੇ ਮੋਹ ਆ ਜਾਂਦਾ, ਚੰਗਾ ਲੱਗਦਾ, ਪਿਆਰਾ ਲੱਗਦਾ। ਅਤੇ ਜਿਹੜਾ ਰੁਕਾਵਟ ਖੜੀ ਕਰ ਦੇਵੇ, ਉਸ 'ਤੇ ਕ੍ਰੋਧ ਆਉਂਦਾ। ਜਿਹੜਾ ਲੋਭ ਦੀ ਪੂਰਤੀ ਥੋੜ੍ਹੀ ਬਹੁਤ ਮਦਦ ਕਰੇ, ਉਸ 'ਤੇ ਮੋਹ ਆ ਜਾਂਦਾ, ਪਿਆਰਾ ਲੱਗਦਾ, ਮੋਹ ਮੇਰਾ ਹੈ ਅਤੇ ਆਪਣਾ ਹੈ। ਜਿਹੜਾ ਰੁਕਾਵਟ ਖੜੀ ਕਰੇ, ਉਸ 'ਤੇ ਕ੍ਰੋਧ ਆ ਜਾਂਦਾ। ਜਿਹੜਾ ਕਾਮ ਦੀ ਪੂਰਤੀ ਕਰ ਦੇਵੇ, ਉਸ 'ਤੇ ਪਿਆਰ ਆ ਜਾਂਦਾ, ਮੋਹ ਆ ਜਾਂਦਾ। ਜਿਹੜਾ ਰੁਕਾਵਟ ਖੜੀ ਕਰ ਦੇਵੇ, ਉਸ 'ਤੇ ਕ੍ਰੋਧ ਆ ਜਾਂਦਾ। ਹਰ ਵਕਤ ਕ੍ਰੋਧ ਨਹੀਂ ਆਉਂਦਾ, ਹਰ ਵਕਤ ਮੋਹ ਨਹੀਂ ਆਉਂਦਾ, ਲੇਕਿਨ ਹਰ ਵਕਤ ਅੰਦਰ ਹੰਕਾਰ ਚੱਲਦਾ ਵਿਚਾਰਾਂ ਦੇ 'ਚ, ਹਰ ਵਕਤ ਅੰਦਰ ਲੋਭ ਅਤੇ ਕਾਮ ਚੱਲਦਾ ਚਿੰਤਨ ਦੇ 'ਚ। ਧਾਰਮਿਕ ਵਿਦਵਾਨ ਐਸਾ ਕਹਿੰਦੇ ਨੇ, ਜਦ ਕੋਈ ਗੌਰ ਨਾਲ ਆਪਣੇ ਮਨ ਨੂੰ ਵੇਖੇਗਾ, ਤਾਂ ਮਨ ਨੂੰ ਵੇਖਣਾ ਹੀ ਧਿਆਨ ਸਾਧਨਾ ਹੈ ਪਹਿਲੀ। ਇਹਦੇ ਵਾਸਤੇ ਗੁਰਮਤਿ ਦੀ ਧਿਆਨ ਸਾਧਨਾ ਇਹ ਹੈ, ਤੂੰ ਗੁਰੂ ਦਾ ਸ਼ਬਦ ਸੁਣ, ਅਤੇ ਸੁਣ ਉਹ ਸਕੇਗਾ ਜਿਹੜਾ ਆਪਣੇ ਨੇੜੇ ਆਵੇ। ਬੋਲਣ ਲੱਗਿਆਂ ਧਿਆਨ ਦੂਜੇ 'ਤੇ ਆਉਂਦਾ, ਸੁਣਨ ਲੱਗਿਆਂ ਧਿਆਨ ਆਪਣੇ 'ਤੇ। ਜੋ ਆਪਣੇ ਨੇੜੇ ਨਹੀਂ ਹੈ, ਨਹੀਂ ਸੁਣ ਸਕੇਗਾ, ਕਤਈ ਨਹੀਂ ਸੁਣ ਸਕੇਗਾ। ਇਸ ਚੱਕਰ 'ਚ ਨਾ ਪੈਣਾ, ਇੱਕ ਘੰਟਾ ਮਨੁੱਖ ਨੇ ਉੱਚੀ ਉੱਚੀ ਪਾਠ ਕੀਤਾ ਹੈ, ਪੰਕਤੀ 'ਤੇ ਇੱਕ ਵੀ ਮਨ ਨੇ ਨਹੀਂ ਸੁਣੇ। ਸੁਣਨ ਵਾਸਤੇ ਆਪਣੇ ਨੇੜੇ ਆਉਣਾ ਪਏਗਾ। ਜ਼ਬਾਨ ਗਾਇਨ ਕਰੇ ਅਤੇ ਮਨ ਸੁਣੇ, ਇਹੀ ਤਾਂ ਧਰਮ ਦੀ ਸਾਧਨਾ ਹੈ। ਸਰਵਨ ਗੋਬਿੰਦ ਗੁਣ ਸੁਣੋ ਔਰ ਗਾਓ ਰਸਨਾ ਗੀਤ, ਇਹ ਧਿਆਨ ਸਾਧਨਾ। ਜ਼ਬਾਨ ਅਤੇ ਗਾਉਣ ਨੂੰ ਰਾਜ਼ੀ ਹੋ ਜਾਂਦੀ ਹੈ, ਮਨ ਸੁਣਨ ਨੂੰ ਰਾਜ਼ੀ ਨਹੀਂ ਹੁੰਦਾ, ਨਹੀਂ ਸੁਣਦਾ। ਤੋ ਮਹਿਰਜ ਕਰਾਂ, ਮੋਹ ਹਰ ਵਕਤ ਨਹੀਂ ਆਉਂਦਾ, ਕ੍ਰੋਧ ਹਰ ਵਕਤ ਨਹੀਂ ਆਉਂਦਾ। ਇੱਕ ਨਿੱਕਾ ਜਿਹਾ ਉਦਾਹਰਣ ਦੇ ਕੇ ਮੈਂ ਅੱਗੇ ਚਲਾਂ। ਮਾਸੂਮ ਬੱਚੇ ਨੇ ਆ ਕੇ ਪਿਤਾ ਦੀ ਪਿੱਠ 'ਤੇ ਹੱਥ ਲਾਇਆ ਅਤੇ ਪਿਓ ਦੀ ਛਾਤੀ ਠਰ ਗਈ ਹੈ, ਮੋਹ ਪਿਆਰਾ ਲੱਗੇ, ਉਹਨੂੰ ਸੀਨੇ ਨਾਲ ਲਾ ਲਿਆ, ਹਾਲਾਂਕਿ ਅਜੇ ਉਸਨੇ ਪਿੱਠ 'ਤੇ ਹੱਥ ਰੱਖੇ, ਪਰ ਸੀਨਾ ਠਰ ਗਿਆ ਪਿਓ ਦਾ। ਫਿਰ ਉਹੀ ਪਿਓ ਕਿਸੇ ਜ਼ਰੂਰੀ ਕੰਮ ਦੇ 'ਚ ਰੁੱਝਿਆ ਹੋਇਆ, ਕਰ ਰਿਹਾ ਲੇਖਾ ਜੋਖਾ। ਉਹੀ ਬੱਚਾ ਆ ਜਾਂਦਾ, ਉਹਨੂੰ ਕਹਿੰਦਾ ਜ਼ਰਾ ਇੱਕ ਪਾਸੇ ਹੋ, ਕੰਮ ਕਰ ਲੈਣ ਦੇ, ਹੱਦ ਹੋ ਗਈ, ਹੁਣੇ ਤੂੰ ਉਸਨੇ ਪਿੱਠ 'ਤੇ ਹੱਥ ਰੱਖਿਆ, ਤੇਰਾ ਸੀਨਾ ਠਰ ਗਿਆ, ਹੁਣ ਤੂੰ ਨਜ਼ਰਾਂ ਤੋਂ ਵੀ ਇੱਕ ਪਾਸੇ ਕਰਨਾ ਚਾਹੁੰਦਾ, ਇੱਕ ਪਾਸੇ ਹੋ। ਅਤੇ ਜੋ ਇੱਕ ਪਾਸੇ ਨਾ ਹੋਵੇ ਤਾਂ ਡਾਂਟਦਾ ਵੀ ਹੈ, ਪਤਨੀ ਨੂੰ ਆਵਾਜ਼ ਮਾਰੇਗਾ, ਚੁੱਕ ਕੇ ਲੈ ਜਾ, ਮੈਨੂੰ ਕੰਮ ਨਹੀਂ ਕਰਨ ਦੇਗਾ, ਹੁਣ ਮੋਹ ਨਹੀਂ ਹੈ, ਹਰ ਵਕਤ ਨਹੀਂ ਆਉਂਦਾ,
ਹਰ ਵਕਤ ਕ੍ਰੋਧ ਵੀ ਨਹੀਂ ਆਉਂਦਾ। ਹਰ ਵਕਤ ਅੰਦਰ ਕਾਮ ਹੁੰਦਾ, ਹਰ ਵਕਤ ਅੰਦਰ ਲੋਭ ਹੁੰਦਾ, ਹਰ ਵਕਤ ਅੰਦਰ ਅਹੰਕਾਰ ਹੁੰਦਾ। ਵਿਚਾਰਾਂ ਵਿੱਚ ਕੀ ਚੱਲਦਾ? ਅਹੰਕਾਰ, ਪ੍ਰਭਤਾ। ਵਿਚਾਰਾਂ ਦੇ, ਸੋਚਣੇ ਦੇ, ਚਿੰਤਨ ਵਿੱਚ ਕੀ ਚੱਲਦਾ? ਲੋਭ ਅਤੇ ਕਾਮ। ਲੋਭ ਪਦਾਰਥ ਦਾ, ਵਾਸ਼ਨਾ ਰੂਪ ਦੀ, ਅਹੰਕਾਰ ਪ੍ਰਭਤਾ ਦੀ ਮੰਗ ਕਰਦਾ। ਇਹ ਕੁਛ ਚੱਲਦਾ। ਬਸ ਮਨ ਨੂੰ ਬਦਲਣਾ। ਪ੍ਰਕਿਰਤੀ ਤਨ ਨੂੰ ਬਦਲਦੀ ਹੈ। ਬੱਚਾ ਹੈ ਉਹਨੂੰ ਜਵਾਨ ਕਰ ਦਿੰਦੀ ਹੈ, ਜਵਾਨ ਹੈ ਉਸਨੂੰ ਬੁੱਢਾ ਕਰ ਦਿੰਦੀ ਹੈ, ਬੁੱਢਾ ਹੈ ਅਤੇ ਇਹਨੂੰ ਖਾਕ ਕਰ ਦਿੰਦੀ ਹੈ, ਰਾਖ ਕਰ ਦਿੰਦੀ ਹੈ, ਮਿੱਟੀ ਕਰ ਦਿੰਦੀ। ਖਾਕ ਤੋਂ ਯਾਤਰਾ ਚੱਲਦੀ ਹੈ, ਤਨ ਦੀ ਖਾਕ ਹੋ ਜਾਂਦਾ ਤਨ। ਜੈਸੇ ਇੱਕ ਬੁੱਢਾ ਹੈ, ਇਹ ਬੁੱਢੇ ਆਉਣ ਤੋਂ ਪਹਿਲੇ ਜਵਾਨ ਸੀ, ਜਵਾਨ ਹੋਣ ਤੋਂ ਪਹਿਲੇ ਕੀ ਸੀ? ਬੱਚਾ ਸੀ। ਬੱਚੇ ਹੋਣ ਤੋਂ ਪਹਿਲੇ ਕੀ ਸੀ? ਇੱਕ ਮਾਸ ਦਾ ਟੁਕੜਾ ਸੀ। ਮਾਸ ਦੇ ਟੁਕੜੇ ਤੋਂ ਪਹਿਲੇ ਕੀ ਸੀ? ਬਿੰਦ ਸੀ। ਬਿੰਦ ਤੋਂ ਪਹਿਲੇ ਕੀ ਸੀ? ਖੂਨ ਸੀ। ਖੂਨ ਤੋਂ ਪਹਿਲੇ ਕੀ ਸੀ? ਖੁਰਾਕ ਸੀ। ਅਤੇ ਖੁਰਾਕ ਤੋਂ ਪਹਿਲੇ ਕੀ ਸੀ? ਖਾਕ ਸੀ। ਔਰ ਕੀ ਸੀ? ਮਿੱਟੀ ਸੀ। ਔਰ ਕੀ ਸੀ? ਖਾਕ ਯਾਤਰਾ 'ਤੇ ਚੱਲ ਪਈ, ਖਾਕ ਖੁਰਾਕ ਬਣ ਗਈ, ਖੁਰਾਕ ਖੂਨ ਬਣ ਗਿਆ, ਖੂਨ ਬਿੰਦ ਬਣ ਗਿਆ, ਬਿੰਦ ਬੱਚਾ ਬਣ ਗਿਆ, ਬੱਚਾ ਜਵਾਨ ਹੋ ਗਿਆ, ਜਵਾਨ ਬੁੱਢਾ ਹੋ ਗਿਆ, ਬੁੱਢਾ ਫਿਰ ਮਿੱਟੀ 'ਚ ਮਿੱਟੀ। ਕਬੀਰ, ਧੂਲ ਸਕੇਲ ਕੇ ਪੁੜੀਆ ਬਾਂਧੀ ਦੇ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ। ਤੂੰ ਕਿਹਾ ਸੀ ਖੇ ਦੇ 'ਚ ਖੇ ਹੋਣ ਵਾਸਤੇ ਆਇਆ, ਬਸ ਇਤਨਾ ਹੀ। ਦਰਅਸਲ ਪ੍ਰਕਿਰਤੀ ਤਨ ਨੂੰ ਖੇਹ ਵਿੱਚ ਖੇਹ ਕਰ ਦਿੰਦੀ, ਇੱਕ ਦਿਨ ਕਰ ਦਿੰਦੀ, ਔਰ ਪ੍ਰਕਿਰਤੀ ਰੋਜ਼ ਰੋਜ਼ ਤਨ ਨੂੰ ਬਦਲਦੀ ਹੈ। ਅਸੀਂ ਜੋ ਕੱਲ੍ਹ ਸੀ ਉਹ ਅੱਜ ਨਹੀਂ ਹਾਂ, ਬਦਲ ਗਏ। ਇਹ ਤਬਦੀਲੀ ਇਤਨੀ ਸੂਖਸ਼ਮ ਆਉਂਦੀ ਹੈ। ਕੋਈ ਬੱਚਾ ਇੱਕ ਦਿਨ ਵਿੱਚ ਜਵਾਨ ਨਹੀਂ ਹੋ ਜਾਂਦਾ, ਜਵਾਨ ਹੋ ਰਿਹਾ, ਰੋਜ਼ ਰੋਜ਼ ਹੋ ਰਿਹਾ। ਕੋਈ ਜਵਾਨ ਇੱਕ ਦਿਨ ਵਿੱਚ ਬੁੱਢਾ ਨਹੀਂ ਹੋ ਜਾਂਦਾ, ਨਹੀਂ, ਬੁੱਢਾ ਹੋ ਰਿਹਾ, ਰੋਜ਼ ਰੋਜ਼ ਹੋ ਰਿਹਾ। ਅਤੇ ਕਹਿਣ ਦੇਣਾ, ਕੋਈ ਬੁੱਢਾ ਇੱਕ ਦਿਨ ਦੇ 'ਚ ਨਹੀਂ ਮਰਦਾ, ਰੋਜ਼ ਰੋਜ਼ ਮਰ ਰਿਹਾ, ਰੋਜ਼ ਰੋਜ਼ ਖਾਕ ਹੋਣ ਦੀ ਤਰਫ ਜਾ ਰਿਹਾ। ਔਰ ਕੀ? ਪ੍ਰਕਿਰਤੀ ਤਨ ਨੂੰ ਬਦਲ ਦਿੰਦੀ ਹੈ, ਪਰ ਪ੍ਰਕਿਰਤੀ ਮਨ ਨੂੰ ਨਹੀਂ ਬਦਲੇਗੀ, ਨਹੀਂ ਬਦਲੇਗੀ। ਇਹ ਸਾਧਨਾ ਕਰਨੀ ਪਏਗੀ, ਯਤਨ ਕਰਨਾ ਪਏਗਾ, ਮਿਹਨਤ ਕਰਨੀ ਪਏਗੀ। ਜਿੰਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ। ਵਿਚਾਰਾਂ ਦੇ 'ਚ ਨਿਰੰਕਾਰ ਨੂੰ ਲਿਆਉਣਾ ਪਏਗਾ, ਸੋਚਣੀ ਦੇ 'ਚ ਪਰਮਾਤਮਾ ਨੂੰ ਲਿਆਉਣਾ ਪਏਗਾ, ਯਾਦਾਂ ਦੇ 'ਚ ਗੁਰੂ ਨੂੰ ਲਿਆਉਣਾ ਪਏਗਾ। ਜੈਸੇ ਯਾਦਾਂ ਦੇ 'ਚ ਗੁਰੂ ਆ ਗਿਆ, ਵਿਚਾਰਾਂ ਦੇ 'ਚ ਪਰਮਾਤਮਾ ਆ ਗਿਆ, ਸੋਚਣੀ ਅਤੇ ਸਮਝ ਦੇ 'ਚ ਪਰਮਾਤਮਾ ਆ ਗਿਆ, ਮਨ 'ਤੇ ਬਦਲ ਗਿਆ, ਮਨ 'ਤੇ ਸਾਧਿਆ ਗਿਆ। ਜੈਸੇ ਵਿਚਾਰਾਂ ਵਿੱਚ ਨਿਰੰਕਾਰ ਆ ਜਾਂਦਾ, ਧਿਆਨ ਨਾਲ ਸੁਣਨਾ, ਮਨ ਨਿਰਵਿਚਾਰ ਹੋ ਜਾਂਦਾ। ਜੈਸੇ ਸੋਚਣੀ ਵਿੱਚ ਪਰਮਾਤਮਾ ਆ ਜਾਂਦਾ ਹੈ, ਸੋਚਣੀ ਇਹ ਕਹਿੰਦੀ ਹੈ, ਹੇ ਪ੍ਰਭੂ ਤੂੰ ਤੇ ਸਾਗਰ, ਮੇਰੀ ਸੋਚਣੀ 'ਤੇ ਇੱਕ ਪਿਆਲਾ, ਤੂੰ ਨਹੀਂ ਆਇਆ, ਤੂੰ ਸਮਰੱਥ ਵੜਾ ਮੇਰੀ ਮਤ ਥੋਰੀ ਰਾਮ, ਮੈਂ ਤੇ ਜਾਣ ਜਾਣ ਕੇ ਇਹ ਜਾਣਿਆ ਨਹੀਂ ਜਾਣ ਸਕਦਾ। ਬਿਸਮਾਦ ਹੋ ਜਾਂਦਾ ਹੈ। ਯਾਦ ਕਰ ਕਰਕੇ ਯਾਦਾਂ ਉਸੇ ਵਿੱਚ ਹੀ ਲੀਨ ਕਰ ਦਿੰਦੀਆਂ ਨੇ, ਮਨ ਮਿਟ ਜਾਂਦਾ ਹੈ, ਮਨੁੱਖ ਪਰਮਾਤਮਾ ਹੋ ਜਾਂਦਾ ਹੈ। ਇਸ ਤਰ੍ਹਾਂ ਜੈਸੇ ਬੀਜ ਧਰਤੀ ਦੇ ਦਫਨ ਹੋ ਕੇ ਮਿਟ ਜਾਂਦਾ, ਬ੍ਰਿਕਸ਼ ਹੋ ਜਾਂਦਾ, ਫਲ ਹੋ ਜਾਂਦਾ, ਮਨ ਮਿਟ ਕੇ ਪਰਮਾਤਮਾ ਹੋ ਜਾਂਦਾ। ਮਨ ਨੂੰ ਕਿੱਥੇ ਮਿਟਾਉਣਾ? ਸ਼ਬਦ ਵਿੱਚ। ਸ਼ਬਦ ਵਿੱਚ ਮਨ ਕਿਵੇਂ ਲੀਨ ਹੋਵੇਗਾ, ਕਿਵੇਂ ਮਿਟੇਗਾ? ਮਨ ਸੁਣੇ, ਜ਼ਬਾਨ ਬੋਲੇ ਵਾਹਿਗੁਰੂ ਵਾਹਿਗੁਰੂ, ਮਨ ਸੁਣੇ, ਸੁਣਦਿਆਂ ਹੀ ਮਨ ਵਾਹਿਗੁਰੂ ਹੋ ਜਾਏਗਾ, ਸੁਣਦਿਆਂ ਹੀ ਮਨ ਈਸ਼ਵਰ ਹੋ ਜਾਏਗਾ, ਸੁਣਦਿਆਂ ਮਨ ਮਨ ਨਹੀਂ ਰਹੇਗਾ। ਅਗਰ ਕਹੀਏ ਮਨ ਹੰਕਾਰ ਹੈ ਤਾਂ ਹੰਕਾਰ ਨਹੀਂ ਰਹੇਗਾ, ਮਨ ਨਿਰੰਕਾਰ ਹੋ ਜਾਏਗਾ।
जे कहिए मन लोभ है तो सुनदे ही मन संतोख हो जाएगा, लोभ नहीं रहेगा। जे कहिए मन काम है, जैसे कि फ्राइड कहता है काम है, पर सुनदे ही मन राम हो जाएगा। मम्मा मन स्यों काज है, मन सा दे सिद्ध होए, मन ही मन स्यों कहे कबीरा, मन सा मिलिया ना कोए। तन खाक देच खाक होवे, इस तो पहले मन नू जोत देच जोत करना है। मन तू जोत स्वरूप है अपना मूल पछाण, मन राख देच राख होवे, उस तो पहले मन नू राम देच लीन करके राम करना है। ऐसे नू कहंदे ने यात्रा सफल हो गई, संसार ते आया सफल हो गया। सफल सफल भई सफल यात्रा, आवन जान रहे मिले सादा। यात्रा संपूर्ण नहीं आती, क्यों? तन ते कबर तक पहुंच जाता है, मन खुदा तक नहीं पहुंचता। तन शमशान तक पहुंच जाता है, मन भगवान तक नहीं पहुंच जाता, अधूरा रह जाता है। ते तन दी अपनी उम्र है, तन मिट जाता है, मन मिटिया कोई नहीं। तन ने मिटना सी मिट्टी च, मन ने मिटना सी परमात्मा च, लीन होना सी परमात्मा च। मन ने मिट्टी दे च, तन ने मिट्टी दे च मिट के मिट्टी होना है, यही तन दा लक्ष है। मन ने जोत दे च लीन होके जोत होना है, यही मन दा मनोरथ, और कुछ भी नहीं। सत्संग दे च अगर मन प्रभावित हो गया है गुरु तो परमात्मा तो मन मनन लग पैंदा। मन फिर मंगदा है परमात्मा, फिर उसे नू याद करन लग पैंदा, फिर संघर्ष करदा है, समा करदा है उनू याद करन लई। उहदी याद महा आनंद बना देंदी है। तुद चित आए महा आनंदा, जिस विसरे सो मर जाए। जिनू भुल जांदा है उहदा आनंद मर जांदा है, जिन्हों भुल जाता है उदियाँ खुशियां मर जांदियां। हर बिसर तेरे गुण गलया, जिन्हों भुल जाता है उदे गुण गल जाते हैं, नास हो जाते हैं। तो जिन्हों याद आ जाता है उदा मन ही जोत स्वरूप हो जाता है, परमात्मा हो जाता है। तो मन की खोज, मन नू समझना, मन दे नेड़े आना, फिर मन की साधना, मन नू परमात्मा दे लीन करके परमात्मा कर देना। हर मनुख का भविष्य है परमात्मा होना, कोई मनुख का बाकी भविष्य नहीं है। थोड़े दिन एक सज्जन ने मैनू फोन की थी सी, ज्ञानी जी तुसी कुछ ज्योतिष बारे भी जान दे। मैं कहा हाँ जानदा, और मैं सारी दुनिया के ज्योतिष बारे जानदा, मनुखां दे सारे मनुखां दे भविष्य बारे मैं जानदा। वो मैनू फोन करके कहिंदा, फिर ज्ञानी जी मैं थोड़े कोल कल आवना है भविष्य पुछण दे। मैं कल ना आना, हुणे ही फोन ते पुछ ले, हुणे ही मैं तैनू दस देना। अच्छा दसो, तुसी फोन ते भी दस देंदे हो? हाँ। मैं कह हर मनुख का भविष्य है परमात्मा होना। जिन्ने चिर तक परमात्मा नहीं हो जाता, जमदा रहेगा मरदा रहेगा, जमदा रहेगा मरदा रहेगा। ये जन्म मरण उस दिन मिटेगा, जिमें परमात्मा का जन्म तो मरण नहीं है, परमात्मा दे चलीन होके ही जन्म मरण मिटेगा, उस तो पहले नहीं मिटेगा। उस तो पहले ठोकर खाँदा रहेगा। शेख सादी ने भी किधर एक थां ते कहा, कहिंदा मैं नजोमी ते नहीं हाँ, पर मैं दस सकदा दुनिया का सब तो दुखी मनुख कौन है। कहिंदा मैं दस सकदा, उन्हें अपने ढंग नाल दसिया, गर इनसाफ पुरसी बद अख्तर कस अस्त के दर राहतश रंज दी गर करस अस्त। ईरानी भाषा दा बड़ा सुंदर ए शेर पर्शियन दा। गर इनसाफ पुरसी बद अख्तर कस अस्त के दर राहतश रंज दी गर कस अस्त। जिहड़ा मनुख दूजियां दे रंज दे चों राहत लभदा है,
ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਲੱਭਦਾ ਹੈ, ਦੂਜਿਆਂ ਦੀ ਬਰਬਾਦੀ ਵਿੱਚੋਂ ਆਬਾਦੀ ਲੱਭਦਾ ਹੈ, ਦੂਜਿਆਂ ਦੀ ਬੇਇੱਜ਼ਤੀ ਦੇ ਚੋਂ ਇੱਜ਼ਤ ਲੱਭਦਾ ਹੈ, ਦੂਜਿਆਂ ਦੀ ਮੌਤ ਵਿੱਚੋਂ ਜ਼ਿੰਦਗੀ ਲੱਭਦਾ ਹੈ। ਇਹ ਮਨੁੱਖ ਦੁਨੀਆਂ ਦਾ ਸਭ ਤੋਂ ਬਦਕਿਸਮਤ ਮਨੁੱਖ, ਸਭ ਤੋਂ ਅਭਾਗਾ ਮਨੁੱਖ, ਇਹਦਾ ਸਾਰਾ ਵਿਕਾਸ ਰੁਕ ਗਿਆ ਔਰ ਇਹ ਬਦਕਿਸਮਤ ਮਨੁੱਖ ਹੈ। ਹਰ ਮਨੁੱਖ ਦਾ ਭਵਿਸ਼ ਹੈ ਪਰਮਾਤਮਾ ਹੋਣਾ, ਜਿਤਨੇ ਚਿਰ ਤੱਕ ਨਹੀਂ ਹੋ ਜਾਂਦਾ ਇਹ ਜਨਮ ਮਰਨ ਵੀ ਚੱਲਦਾ ਰਹੇਗਾ, ਅਤੇ ਜੇ ਜਨਮ ਮਰਨ ਚੱਲਦਾ ਰਹੇਗਾ ਤਾਂ ਦੁੱਖ ਸੁੱਖ ਵੀ ਚੱਲਦਾ ਰਹੇਗਾ, ਦੁੱਖ ਸੁੱਖ ਤੋਂ ਛੁਟਕਾਰਾ ਨਹੀਂ ਹੋਏਗਾ, ਕਦੀ ਦੁੱਖ ਕਦੀ ਸੁੱਖ, ਜਿਵੇਂ ਜ਼ਮੀਨ 'ਤੇ ਕਦੀ ਦਿਨ ਕਦੀ ਰਾਤ, ਕਿਸੇ ਵਕਤ ਦਿਨ ਕਿਸੇ ਵਕਤ ਰਾਤ, ਕਦੀ ਦਿਨ ਵੱਡੇ ਹੋ ਜਾਂਦੇ ਨੇ ਕਦੀ ਰਾਤਾਂ ਵੱਡੀਆਂ ਹੋ ਜਾਂਦੀਆਂ ਨੇ, ਕਦੀ ਸੁੱਖ ਵੱਡੇ ਹੋ ਜਾਂਦੇ ਨੇ ਦੁੱਖ ਛੋਟੇ ਹੋ ਜਾਂਦੇ ਨੇ, ਕਦੀ ਦੁੱਖ ਵੱਡੇ ਹੋ ਜਾਂਦੇ ਨੇ ਸੁੱਖ ਛੋਟੇ ਹੋ ਜਾਂਦੇ ਨੇ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਜਨਮ ਤੋਂ ਲੈ ਕੇ ਮਰਨ ਤੱਕ ਦੁੱਖ ਸੁੱਖ 'ਤੇ ਚੱਲਦਾ ਹੀ ਰਹੇਗਾ। ਛੁਟਕਾਰਾ ਉਸ ਦਿਨ ਹੋਵੇਗਾ ਜਿਸ ਦਿਨ ਮਨ ਪਰਮਾਤਮਾ ਦੇ ਚ ਲੀਨ ਹੋ ਕੇ ਪਰਮਾਤਮਾ ਹੋ ਜਾਏਗਾ, ਸਾਹਿਬ ਰਹਿਮਤ ਕਰਨ, ਬਖਸ਼ਿਸ਼ ਕਰਨ, ਮਨ ਪ੍ਰਭਾਵਿਤ ਹੋਵੇ ਉਸ ਅਕਾਲ ਪੁਰਖ ਤੋਂ। ਉਹ ਮਹਾਰਸ ਹੈ, ਮਹਾਂਸ਼ਕਤੀ ਹੈ, ਗੁਣਾਂ ਦਾ ਸਾਗਰ ਹੈ, ਰਸਾਂ ਦੀ ਖਾਣ ਹੈ, ਸੁੱਖਾਂ ਦਾ ਸਾਗਰ ਹੈ। ਮਨ ਪ੍ਰਭਾਵਿਤ ਹੋਵੇ ਤਾਂ ਮਨ ਸਭ ਕੁਛ ਉਹੀ ਕੁਛ ਹੋ ਜਾਏਗਾ ਜੋ ਪਰਮਾਤਮਾ ਹੈ। ਭਗਤ ਕਬੀਰ ਕਹਿੰਦੇ ਨੇ, ਬਿਗੜਿਓ ਕਬੀਰਾ ਰਾਮ ਦੁਆਈ, ਸੱਚ ਭਇਓ ਅਨ ਕਤੇ ਨਾ ਜਾਈ। ਪਰਮਾਤਮਾ ਸੱਚ ਹੈ, ਕਬੀਰ ਵੀ ਸੱਚ ਹੋ ਗਿਆ, ਸੱਚ ਵਿੱਚ ਲੀਨ ਹੋ ਕੇ ਕਬੀਰ ਵੀ ਸੱਚ ਹੋ ਗਿਆ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਹਰੀ ਹੋ ਜਾਣਾ ਹਰ ਇੱਕ ਦਾ ਭਵਿਸ਼ ਹੈ। ਜਿਤਨੇ ਚਿਰ ਤੱਕ ਇਸ ਦੀ ਪ੍ਰਾਪਤੀ ਨਹੀਂ, ਦੁੱਖ ਚੱਲਦਾ ਰਹੇਗਾ, ਸੁੱਖ ਚੱਲਦਾ ਰਹੇਗਾ, ਜਨਮ ਚੱਲਦਾ ਰਹੇਗਾ, ਮਰਨ ਚੱਲਦਾ ਰਹੇਗਾ। ਸਾਹਿਬ ਸਾਰਿਆਂ ਦੀ ਜੀਵਨ ਯਾਤਰਾ ਸਫਲ ਕਰਨ, ਜ਼ਿੰਦਗੀ ਦਾ ਅੰਤ ਹੋਵੇ ਉਸ ਤੋਂ ਪਹਿਲੇ ਮਨ ਬੇਅੰਤ ਦੇ ਚਲੀਨ ਹੋ ਜਾਏ, ਤਾਂ ਕਿ ਸੰਸਾਰ 'ਤੇ ਆਇਆ ਸਾਡਾ ਸਫਲ ਹੋ ਜਾਏ। ਇਤਨੇ ਬੋਲ ਪ੍ਰਵਾਨ ਕਰਨੇ।